संध्या दे सजे हुए दीवाना विच जुगो जुग अटल गुरता गद्दी ते शुभायमान राजान राज भानान भान देवान देव उपमा महान सतगुरु साहिब श्री गुरु ग्रंथ साहिब महाराज जी की पावन पवित्र हजूरी अंदर सजे हुए दीवाना दे विच हाजरियां भर रहे हाँ। गरीब नवाज सच्चे पातशाह जी की रहमत सदका कीर्तन तो उपरंत रहिरास साहिब के पाठ सरवण किए हैं। नितनेम के मुताबिक जगत गुरु साहिब श्री गुरु नानक देव महाराज सच्चे पातशाह जी के पवित्र जीवन की लड़ीवार इतिहासक कथा में हाजिरी भर रहे हाँ। आओ गुरु प्यारियो सतगुरु सच्चे पातशाह जी जिवें मेहर करते हैं बख्शिश करते हैं सतगुरु साहब जी के सोहने सुंदर जीवन की इतिहासक कथा सरवण करके आनंद माणिए कथा भगती दे विच मन नूं लाइए नाल नाल बाणियां कहानियां पुत पुत करेम दे महावाकां दे मुताबक अपने पुरखियां दियां वडेरियां दियां गुरुआं दियां कथा कहानियां रचनावां सिख्यावां नूं विचारदे होए प्रचारदे होए सतगुरु दियां खुशियां दे पात्र बणिए। सतगुरु नानक देव महाराज सच्चे पातशाह जी विशंबरपुर पटने शहर की धरती तो चल के साल सराय जौहरी तारदे हुए समुद्र के बने वक्रे वक्रे टापुआ के उत्ते चरण पा के जग्यासुआ की भावना पूरी कर रहे हैं। सतगुरु साहब जी ने एक टापू के उत्ते जाके मणिपुर रियासत के झंडे वाढ़ी ते इस दे मित्र इंद्र सैन उतारिया शुभ गुरमत का उपदेश दिता। इस प्रकार इन्हों दा इंद्र सैन का जो मामा है राजा सुधर सैन उसने सतगुरु नानक देव महाराज सच्चे पातशाह जी के आगमन की खबर सुन के कि एक तपा साधु नानक नाम का मेरे नगर दे विच राजधानी दे विच आया है जिसने झंडे बाढ़ी नूं बहुत पूजनीक बना दिता है गुरमत दे प्रचार की मंजी बख्श दिती है। इसने अपना एक सिपाही एक मनुख हुक्म करके भेजिया क्योंकि राजां दा सुभाव हुंदा हुक्म करना कि जाओ जाके सतगुरु नानक देव जी महाराज नूं बुला के मेरे कोल लेके आओ। इहदा भेजा होया सिपाही गया ते जाके इहने आख्या तुहाडे विचों नानक तापा कौन है उस नूं नगर दे राजे ने सुधर सैन ने बुलाया है। कोल बैठे राजे दे भाणजे इंद्र सैन ने जिहड़ा सतगुरु जी दा अत्यंत श्रद्धालु है जदों इह वचन सुने ते उस वेले ये उठ के जान लगा महाराज मैं आग्या बख्शो मैं अपने मामे नूं जाके समझाउंदा क्योंकि तुहाडी महिमा तो वाकफ नहीं है। उहनूं नहीं पता कि साधु संतां दे अगे हुक्म नहीं चलदा हुंदा बेनतियां चलदियां इस करके मैं उहनूं जाके समझावां तां कि प्रीती प्रेम दे सहित वह आप जी दे चरण परसे आके ते आप जी दीआं खुशियां दा पात्र बणे। इधर सतगुरु साहिब जी ने झंडे बाढ़ी नूं पहला इंद्र सैन नूं गुरमत प्रचार की सेवा बख्शन लगे सन उस दे मना करन तो झंडे वाढ़ी तरखाण नूं
ਸਤਿਗੁਰੂ ਸੱਚੇ ਪਾਤਸ਼ਾਹ ਨੇ ਬਹੁਤ ਖੁਸ਼ੀਆਂ ਬ੍ਰਹਮ ਗਿਆਨ ਦੀ ਦਾਤ ਬਖਸ਼ੀ। ਨਗਰ ਦਾ ਪਤਵੰਤਾ ਸੂਝਵਾਨ ਸੰਤ ਬਣਾ ਕੇ ਪੂਜਣ ਯੋਗ ਬਣਾ ਦਿੱਤਾ। ਨੀਚ ਹੰਕੂਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਇੱਕ ਤਰਖਾਣ ਨੂੰ ਰਾਜਿਆਂ ਤੋਂ ਵੀ ਵੱਧ ਸਤਿਕਾਰਯੋਗ ਬਣਾ ਦਿੱਤਾ। ਜਦੋਂ ਇਹ ਇੰਦਰ ਸੈਨ ਗਿਆ, ਇਹਨੇ ਆਪਣੇ ਮਾਮੇ ਨੂੰ ਸਾਰੀ ਗੱਲ ਸਮਝਾਈ ਕਿ ਉਹ ਕੋਈ ਪਖੰਡੀ ਸਾਧ ਨਹੀਂ ਹਨ, ਬਲਕਿ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਹਨ, ਜਿਨ੍ਹਾਂ ਨੇ ਮੇਰੇ 'ਤੇ ਝੰਡੇ ਵਾਢੀ 'ਤੇ ਹੋਰ ਪਤਾ ਨਹੀਂ ਕਿਤਨਿਆਂ ਦੇ ਉੱਤੇ ਕਿਰਪਾ ਕੀਤੀ ਹੈ। ਤੂੰ ਵੀ ਉਹਨਾਂ ਦੀ ਸ਼ਰਨ ਪੈ ਅਤੇ ਤੇਰੀ ਸ਼ਰਨ ਪੈ ਦੀ ਲੱਜਿਆ ਰੱਖਣਗੇ, ਤੈਨੂੰ ਖੁਸ਼ੀਆਂ ਬਖਸ਼ਿਸ਼ ਕਰਕੇ ਸਤਿਗੁਰੂ ਸਾਹਿਬ ਨਿਹਾਲ ਕਰਨਗੇ। ਮਨ ਦੇ ਵਿੱਚ ਇਹਨੇ ਜਾਣਿਆ ਕਿ ਜੋ ਮੇਰਾ ਭਾਣਜਾ ਇੰਦਰ ਸੈਨ ਕਹਿੰਦਾ ਉਹ ਮੇਰੇ ਭਲੇ ਵਾਸਤੇ ਹੈ। ਭਾਵਨਾ ਦੇ ਸਹਿਤ ਚੱਲ ਪਿਆ। ਫਲ ਫਰੂਟ ਭੋਜਨ ਇਤਿਆਦਿਕ ਸਤਿਗੁਰੂ ਜੀ ਦੀ ਭੇਟਾ ਵਾਸਤੇ ਕਈ ਵਸਤੂਆਂ ਲੈ ਲਈਆਂ। ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪਹੁੰਚਿਆ। ਸਤਿਗੁਰੂ ਦੇ ਦਰਸ਼ਨ ਕਰਦਿਆਂ ਹੀ ਮਨ ਇਹਦਾ ਬੜਾ ਨਿਰਮਲ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਨੂੰ ਵੀ ਸੱਤ ਧਰਮ ਦਾ ਉਪਦੇਸ਼ ਦਿੱਤਾ ਅਤੇ ਨਾਲ ਆਖਿਆ ਕਿ ਝੰਡੇ ਵਾਢੀ ਦੀ ਸਾਡੇ ਸੰਤ ਦੀ ਸਿੱਖ ਦੀ ਕਦੇ ਵੀ ਬਰਾਬਰਤਾ ਨਹੀਂ ਕਰਨੀ। ਹੇ ਰਾਜਨ, 17 ਰਿਆਸਤਾਂ ਦੇ ਜਿਹੜੇ ਰਾਜੇ ਹੈ ਤੇਰੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋਈ, ਉਹ ਤੇਰੇ ਅਧੀਨ ਹੋਣਗੇ, ਤੂੰ ਸਾਰਿਆਂ ਦਾ ਵੱਡਾ ਮਹਾਰਾਜਾ ਹੋਵੇਗਾ। ਇਉਂ ਬਖਸ਼ਿਸ਼ਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਸ ਵੇਲੇ ਇਹ ਰਾਜੇ ਨੂੰ ਨਿਹਾਲ ਕੀਤਾ, ਇਹਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਮੇਰੇ ਗ੍ਰਹਿ ਵਿੱਚ ਚਰਨ ਪਾਓ, ਇੱਕ ਮਹੀਨਾ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲਾ ਮਰਦਾਨਾ ਦੇ ਸਹਿਤ ਇਸ ਦੇ ਘਰ ਰਹੇ। ਉਪਰੰਤ ਸਤਿਗੁਰੂ ਜੀ ਨੇ ਜਾਣ ਦੀ ਇੱਛਾ ਜ਼ਾਹਰ ਕੀਤੀ। ਇਹਨੇ ਬੜਾ ਬੈਰਾਗ ਕੀਤਾ, ਮਹਾਰਾਜ ਆਪ ਜੀ ਮੈਨੂੰ ਛੱਡ ਕੇ ਨਾ ਜਾਓ, ਤੁਹਾਡਾ ਵਿਛੋੜਾ ਝੱਲਣਾ ਮੇਰੇ ਵਾਸਤੇ ਬੜਾ ਹੀ ਕਠਿਨ ਹੈ, ਬੜਾ ਹੀ ਦੁੱਖਦਾਈ ਹੈ, ਬੜਾ ਹੀ ਔਖਾ ਹੈ, ਬੜਾ ਬੇਬਲ ਹੋ ਉੱਠਿਆ ਜਿਸ ਵੇਲੇ। ਤੋ ਸਤਿਗੁਰੂ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੈਨੂੰ ਆਪਣੇ ਨਾਲ ਹੀ ਲੈ ਚੱਲੋ, ਜਿਹੜਾ ਮੇਰਾ ਰਾਜ ਭਾਗ ਸਾਜੋ ਸਮਾਨ ਹਾਥੀ ਘੋੜੇ ਜੋ ਵੀ ਹੈ ਇਹ ਝੰਡੇ ਵਾਢੀ ਨੂੰ ਦੇ ਦਿਓ, ਤੁਹਾਡੇ ਸਿੱਖ ਨੂੰ ਉਹਨੂੰ ਰਾਜਾ ਬਣਾ ਦਿਓ, ਮੈਂ ਉਹਦੇ ਹਵਾਲੇ ਕਰ ਦਿੰਦਾ ਹਾਂ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਨਹੀਂ ਰਾਜਾ, ਤੂੰ ਧਰਮੀ ਹੈ, ਧਰਮ ਦਾ ਰਾਜ ਇੱਥੇ ਕਮਾ, ਬਾਕੀ ਜਿਹੜੀ ਗੱਲ ਰਹੀ ਵਿਛੋੜੇ ਦੀ, ਜਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਏਗਾ, ਕੋਈ ਤੇਰੇ ਮਨ ਦੀ ਭਾਵਨਾ ਕਾਮਨਾ ਹੋਏਗੀ, ਇੱਕ ਟਕਾ ਰੱਖ ਕੇ ਸਾਡੇ ਸਿੱਖ ਤੋਂ ਝੰਡੇ ਵਾਢੀ ਤੋਂ ਅਰਦਾਸ ਕਰਵਾਈ, ਅਸੀਂ ਉਸੇ ਵੇਲੇ ਤੇਰੀ ਭਾਵਨਾ ਪੂਰੀ ਕਰ ਦੇਵਾਂਗੇ, ਅਸੀਂ ਤੇਰੇ ਤੋਂ ਦੂਰ ਨਹੀਂ, ਅਸੀਂ ਸਦਾ ਤੇਰੇ ਅੰਗ ਸੰਗ ਵਸਦੇ ਹਾਂ। ਕਿਉਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਰਾਜੇ ਨੂੰ ਹੌਸਲਾ ਦੇ ਕੇ, ਧੀਰਜ ਦੇ ਕੇ ਇਸ ਟਾਪੂ ਤੋਂ ਮਣੀਪੁਰ ਰਿਆਸਤ ਤੋਂ ਅਗਾਂਹ ਚੱਲੇ ਹੈ। ਜਿਵੇਂ ਅਗਲਾ ਪ੍ਰਸੰਗ ਆ ਰਿਹਾ ਹੈ, ਰਾਜਾ ਮਧੁਰ ਬੈਨ ਮਿਲੇਗਾ, ਦੇਵਦੂਤ ਰਾਕਸ਼ ਅਤੇ ਹੋਰ ਜਿਹੜਾ ਇਹ ਰਾਕਸ਼ਾਂ ਦਾ ਰਾਜ ਹੈ ਇਹਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਾਣਗੇ। ਸੋ ਜਿਵੇਂ ਇਹ ਪ੍ਰਸੰਗ ਆ ਰਿਹਾ, ਬੜੇ ਪਿਆਰ ਨਾਲ ਸਰਵਣ ਕਰੀਏ। ਕਵੀ ਭਾਈ ਸੰਤੋਖ ਸਿੰਘ ਜੀ ਅਧਿਆਇ ਦੀ ਆਰੰਭਤਾ ਦੇ ਉੱਤੇ ਮੰਗਲਾਚਰਨ ਉਚਾਰਦੇ ਹਨ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਚਰਨ ਹੈ ਉਹ ਸਾਰਦੂਲ ਦੀ ਤਰ੍ਹਾਂ ਹਨ। ਸਾਰਦੂਲ ਨਾਮ ਸ਼ੇਰ ਦਾ ਹੈ। ਸਾਰਦੂਲ ਸ਼ੇਰਾਂ ਦੇ ਵਿੱਚੋਂ ਸਭ ਤੋਂ ਉੱਤਮ ਕਿਸਮ ਦੇ ਸ਼ੇਰ ਹੁੰਦੇ ਹੈ। ਸ਼ੇਰਾਂ ਦੀਆਂ ਚਾਰ ਕਿਸਮਾਂ, ਇੱਕ ਤਾਂ ਹੁੰਦਾ ਆਮ ਸ਼ੇਰ। ਸ਼ੇਰ ਦੇ ਸਰੀਰਕ ਬਲ ਦੀ ਜੇ ਗੱਲ ਕੀਤੀ ਜਾਵੇ ਤਾਂ ਧਰਮ ਗ੍ਰੰਥਾਂ ਵਿੱਚ ਮਹਾਂਪੁਰਖਾਂ ਦੇ ਐਸੇ ਬਚਨ ਮਿਲਦੇ ਆ ਬਈ ਜਿਹੜਾ ਇੱਕ ਸ਼ੇਰ ਆ ਨਾ ਉਹਦੇ ਵਿੱਚ 21 ਅਵਸਰ ਝੁੱਟੀਆਂ ਜਿੰਨਾ ਬਲ ਹੁੰਦਾ, ਜ਼ੋਰ ਹੁੰਦਾ। 20 ਅਵਸਰ ਝੁੱਟੀਆਂ ਇੱਕ ਪਾਸੇ ਹੋਣ ਅਤੇ ਇੱਕ ਸ਼ੇਰ ਜਿਹੜਾ ਇੱਕ ਪਾਸੇ ਹੋਵੇ ਉਹ 20 ਅਵਸਰ ਝੁੱਟੀਆਂ ਦੇ ਉੱਤੇ ਭਾਰੂ ਪੈ ਜਾਂਦਾ, ਉਹਦਾ ਬਲ ਇੰਨਾ ਹੁੰਦਾ। ਜੇ 21 ਅਵਸਰ ਝੁੱਟੀਆਂ ਹੋਣ ਅਤੇ ਉੱਧਰ ਇੱਕ ਸ਼ੇਰ ਹੋਵੇ ਅਤੇ ਫਿਰ ਉਹਨਾਂ ਦੀ ਸਮਾਨਤਾ ਬਰਾਬਰਤਾ ਰਹਿੰਦੀ ਹੈ, ਇੰਨਾ ਬਲ ਹੁੰਦਾ ਇੱਕ ਸ਼ੇਰ ਦੇ ਵਿੱਚ। ਸ਼ੇਰ ਦੀ ਦੂਜੀ ਕਿਸਮ ਹੈ ਕੇਰੀ ਸ਼ੇਰ। 21 ਸ਼ੇਰ ਇੱਕ ਪਾਸੇ ਹੋਣ ਅਤੇ ਕੇਰੀ ਸ਼ੇਰ ਇੱਕ ਪਾਸੇ ਹੋਵੇ ਉਹਨਾਂ ਦਾ ਬਰਾਬਰ ਦਾ ਬਲ ਹੁੰਦਾ, 21 ਸ਼ੇਰਾਂ ਦੇ ਉੱਤੇ ਭਾਰੂ ਪੈਂਦਾ ਕੇਰੀ ਸ਼ੇਰ।
21 केहरी शेर एक पासे होण ते एक बब्बर शेर एक पासे होवे दोवां दा बल बराबर हुंदा ते इस प्रकार 21 बब्बर शेर एक पासे होण ते एक पासे कला शारदूल शेर होवे दोवां दा बल बराबर हुंदा इन्ना ज़्यादा ताकतवर हुंदा सो ये बल दे करके जोर दे करके शेरां दीआं अलग अलग किस्मां हन उन्हां सारिआं विच्चों जिहड़ा बली शेर है उन्हूं शारदूल कहा जाता है गुरबाणी विच वी वचन आउंदा गऊ को चारे शारदूल वाहिगुरु की कृपा होवे ते गऊआं नूं शेर चारदे है नहीं तो शेर मास पक्कण वाला गऊ नूं कित्थे छड्डण पर वाहिगुरु कोई कृपा ऐसी वरतावे तो शेर गऊआं भी चारदे है बकरी को हस्ती प्रत पाले गुरबाणी विच वचन आउंदा कित्थे हाथी एडा वड्डा जानवर वह बकरियां नूं अपनी पिठ दे उत्ते चढ़ा के दरख्तों के पत्ते खवाउंदा फिरदा जे वाहिगुरु की कृपा होवे तां भाव कि जिहड़े नीच कहे जाण वाले छोटे कहे जाण वाले नमाणे नताणे उन्हां नूं भी वाहिगुरु वडियाई बख्श दिंदा वड्डे वड्डे बलियां नूं उन्हां दी सेवा दे विच हाजर कर दिंदा जिवें झंडा बाढ़ी तरखाण सी विचारा आम गरीब ते सुधर सैन राजे नूं सतगुरु ने हुक्म किया भी तैं इहदी भी पूजा करनी है इहदा सतकार करना इहदी कदे बराबरता नहीं करनी। कवि भाई संतोख सिंह जी कहिंदे शारदूल श्री गुरचरण शरण शरण परयो मैता शारदूल श्री गुरचरण सतगुरु साहब जी के जिहड़े चरण हन वह शारदूल शेर दी न्याई हन मैं धा के दौड़ के सतगुरु सच्चे पातशाह दे चरणा दी शरण ग्रहण करदा हाँ जंबुक नाम है गिद्दड़ दा जिहड़ा गिद्दड़ विचारा वह बड़ा निर्बल हुंदा है गिद्दड़ां दा कोई डर नहीं रहिंदा इस प्रकार जिहड़ा जमराज है वह भी गिद्दड़ दी तरह विचारा है निर्बल है कोई बल नहीं उहदा जोर नहीं चलदा मेरे ते जदों मैं सतगुरु जी दे चरण जिहड़े शारदूल शेर वर्गे उन्हां दी शरण ग्रहण करदा हाँ वह जमदा जिहड़ा बपड़े विचारे गिद्दड़ वर्गा निर्बल है मेरे उत्ते की बस चलदा है भाई बाला जी सतगुरु अंगद देव जी नूं कथा सुणाउंदे हन ये गुरु अंगद देव महाराज सच्चे पातशाह गुरु नानक देव महाराज जी की सोहनी सुंदर कथा सुनो सर्व कामना करे पूरी जो सतगुरु जी की कथा सर्व कामनावां सारियां इच्छावां पूरी करन वाली है जिहड़ा भी कोई माई भाई भावना दे नाल सतगुरु नानक देव महाराज जी की कथा सुनेगा उहदियां सारियां इच्छावां पूर्ण होणगियां राजे सुधर सैन दे हिरदे विच धीरज दे के हौसला दे के गुणा दे खजाने गुणा दे गहीर सतगुरु नानक देव महाराज जी ने अगे चाला मारिया सतगुरु सच्चे पातशाह जी सागर दे उत्ते समुंदर दे उत्ते इउं चले जा रहे हन जिवें चिक्कड़ तो बिना साफ सुथरी धरती होवे उहदे उत्ते मनुख चलदा ना इउं सतगुरु जी समुंदर दे पाणी दे उत्ते उत्ते जा रहे हन और अपने शोभा वाले मुखार बिन तो सतगुरु जी वचन कहिंदे जांदे हन जिन्ना सतगुरु जी दे वचना दे विच हासा मखौल करन दी रचना है सतगुरु जी हासा ठट्ठा करदे जा रहे हन अगे एक टापू आ गया समुंदर दे विच जिहड़ा जजीरा हुंदा समुंदर दे पानी दे विच उच्ची जगह धरती हुंदी है वह टापू आया सतगुरु सच्चे पातशाह जी उस टापू ते चले गए दो को अगे जाके सतगुरु जी ने एक नगर वेख्या जिस नगर की बड़ी शोभा है बड़ा सुंदर है ते सोहना वड्डा किला बनया होया है सतगुरु सच्चे पातशाह जी उस जगह दे उत्ते जाके बैठ गए
नगर के नेड़े ना गए बल्कि नगर के बाहर बार जिहड़ी फसील उच्ची कंध किले वर्गी कढ़ी हुई है उत्थे बैठ गए। इउं सतगुरु सच्चे पातशाह जी नूं एकांत विच जंगल दे विच बैठिया होया तीन दिन बीत गए। उस वेले भाई मरदाना जी ने वचन आख्या, महाराज सच्चे पातशाह आप जी मैनू आग्या दिओ, मैं इस नगर शहर दे विच चलिया जावां। महाराज सच्चे पातशाह नगर नू शहर नू देख के मैं जल्दी मुड़ आवांगा। उस वेले सतगुरु सच्चे पातशाह जी मुखों हसदे हसदे बोले, सतगुरु कहिंदे मरदानिया शहर कानू देखना तै तैनू भुख लगी होनी है। सतगुरु नू उस वेले भाई मरदाना कहदा, महाराज तुहानू तां भुख लगदी नहीं ना, महाराज तुहानू प्यास कोई ते सताउंदी है। महाराज मैनू तां भुख भी लगदी है ते ते भी लगदी है, भुख ते मैनू बहुत दुखी करदी है। महाराज सच्चे पातशाह मेरा तुहाडे नाल किवें निर्वाह होवे, किवें निभे तुहाडे नाल मेरी, मैं तां महाराजा हठ जा करके जिद जी करके तुहाडे नाल तुरिया फिरदा हाँ। महाराज मैनू किरपा करो, जदों कोई नगर देखदा उत्थे जाके मैं भोजन प्रशादा छक लैंदा ते हुण भी किरपा करो मैं जाके छक लवां। सतगुरु कहते मरदाने एवें बहुती भुख भुख ना करया कर, संतोख धारिया कर, तू ना बहुता फिक्र करया कर भी मैं भुखा मर जूंगा, करतार करता पुरख वाहगुरु तेरी प्रतपालना करता है। एवें जतन करन वास्ते उपा करन वास्ते मन ना डुलाया कर, जो तेरी प्रालब्ध है जो तेरी किस्मत विच है वह इत्थे बैठा ही प्राप्त कर। फिर सतगुरु साहब जी नूं भाई मरदाना पुछण लगा, महाराज फिर नहीं जान देना मैनूं घट्टो घट इन्ना तां दस दिओ भी ये जिहड़ा नगर है इहदा नां की है। उस वेले सतगुरु साहब जी ने भाई मरदाने तो सुन के दसिया, कहिंदे मरदानिया इस नगर का नाम ब्रह्मपुर कहा जाता है और इस नगर का जिहड़ा राजा है वो एक ब्राह्मण जाणिया जाता है, ब्राह्मण राज करता है। सारे इस टापू का इस जजीरे का वो राजा राज करता है। इस प्रकार परस्पर आपो विच भाई मरदाना जी ते सतगुरु साहब वचन बिलास करते पए। वो सतगुरु साहब जिहड़े अपने दासां सेवकां नूं गत देण वाले मुक्ति बख्शण वाले हन, उस वेले साध संगत जी जिथे सतगुरु साहब जी बैठे है इन्हां दे कोल छोटे छोटे मिर्ग आए, उपर नूं कन्न जे चक चक के ते बड़े अश्चर्ज हैरानी नाल सतगुरु साहब जी वल वेखदे हन। मिर्ग कन्न चक के देखदे तां हैन पर डरदे मारे होए अगाह नूं भजे जा रहे हन। फिर इन्हां दे पिछे पिछे शिकारी कुत्ते आउंदे देखे ते फिर साध संगत जी इन्हां दे पिछे जिहड़े सूर आ रहे आ ते सूरां दे साध संगत जी जिहड़े तन दी शोभा इस तरह की है, इन्हां दे मुख दे विच इन्हां दे मूँह दे विच सूरां दे दंद इउं शोभदे हन जिवें ससी नाम चंद्रमा दा है। चंद्रमा नूं ते सूरज नूं साध संगत जी जदों ग्रहण लगदा ते ज्योतिष वाले कहिंदे आ वी राहू केतु ने घेर लिया। राहू जिहड़ा ओह साध संगत जी
चंद्रमा नूं घेरदा आ के ते केतु जिहड़ा उह सूरज नूं, सूरज ग्रहण केतु दे कारण लगदा ते चंद्रमा नूं ग्रहण जिहड़ा राहू दे कारण लगदा। जंगली सूर जिहड़े इह काले रंग दे इहनां दे मूंह हन ते इहनां दे मूंहां दे विच जिहड़े दंद आ उह चिट्टे चिट्टे जिवें बहुत प्रकार दे बहुत चंद्रमा होण ना इहो चंद्रमा वर्गे दंद इहनां दे मूंह दे विच है ते काले काले इहनां दे मूंह है। मानो इउं लगदा है जिवें बहुत सारे चंदां नूं राहुआं ने आके घेर लिया होवे, ग्रहण लगे होण। इन्हां दे पिछे पिछे शिकारी कुत्ते आ रहे हन। सो ये बड़ा अपने शिकार नूं हिरना नूं फड़न वास्ते दौड़े हन बल धार के जोर दे नाल। इन्हां दे पिछे पिछे शिकारी मनुख जाल चुकी आ रहे हन। इन्हां दे हत्थां दे विच बैरियां हन, बाज हन, सीचान हन। ये शिकारी पंछियां दियां बाज दियां ही किस्मां हन, बहरी, सीचान, बाज आदिक इन्हां दे हत्थां विच फड़े होए हन। जिन्हां बाजां शिकारी पंछियां दे नाल इन्हां ने बहुत सारे पंछी फड़ाए हन, पंछी फड़े हन। इन्हां दे पिछे पिछे जिहड़े घोड़ा सवार घोड़े दड़ाउंदे होए आए और इन्हां सारिआं दे पिछे पिछे ये नगर दा राजा आ रहा है जिसकी शोभा जिहड़ी आ वह बहुत ही महान है। महान शोभा जिस राजे की प्रकाशी हुई है, जिस जगह दे उत्ते बेदी कुल दे दीपक रूप सतगुरु नानक देव जी विराजे बैठे हैं, वो जिहड़ा राजा है सतगुरु साहब जी दे नेड़े जा पहुंचिया, भाई मरदाने नूं आके इउं पुछदा है, कहिंदा भाई तुसी कौन हो जिहड़े जंगलां विच बैठे हो। मरदाना खिजिया होया सी, भुख बहुती लगी हुई सी, सतगुरु साहब ने शहर विच जाण नहीं दिता, बड़ा खिजिया होया बैठा सी, भुखे तिहाए मरदाने ने जदों राजे दे वचन सुने भी तुसी कौन हो, राजे दे पुछण ते भाई मरदाने दे मन विच बड़ा गुस्सा आया। उस वेले कहण लगा भी तेरे अखां लग जां तेनू दींदा नहीं भी असी कौन हाँ, ध्यान नाल देख सारे अंगा करके असी मनुखी हैं, बंदे ही हाँ। राजा मधुर बैन ने जदों ऐसा सुनिया ते फिर पुछण लगा, कहिंदा की तुसी कोई अतीत उदासीन साधु महात्मा हो, मैनू बोल के दसो। मरदाना होर खिज गया ते बोलिया, कहिंदा तैनू अखां नाल की दिंदा, तैनू दिखाई नहीं दिंदा, अखां फुटियां तेरियां, देख ला कौन बैठे हाँ। इउं कह के मरदाने ने बड़े गुस्से दे नाल टेढ़े जे नेत्र करके राजे वल वेख्या। उस तों बाद राजे दे नाल कोई भी वचन ना बोलिया, घूरदा रहा। सो नीचे नूं हेठां नूं गर्दन करके भाई मरदाना बैठा है। जिस मरदाने नूं भुख ने बड़ा सताया होया, किसे दा बोलिया बोल इहनूं भौंदा नहीं, चंगा नहीं लगदा। हे गुरु अंगद देव महाराज जी, ऐसे मरदाने दे ते राजे दे वचन सुन के मैं उस वेले जाणिया, सतगुरु नानक देव महाराज सच्चे पातशाह उन्हां ने तां चुप्पी धारण कीती होई है, और भाई मरदाना जिहड़ा भुख दे दुख कारण बहुत खिजिया होया है, इउं विचार के उस वेले मैं बोलिया। भाई बाला जी कहिंदे, राजा असीं परदेश दे विच्चों पंजाब दे विच्चों चल के आए हाँ,
ਇੱਥੇ ਸਾਡੀ ਕਿਸੇ ਨਾਲ ਕੋਈ ਜਾਣ ਪਛਾਣ ਨਹੀਂ ਹੈ। ਅਸੀਂ ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਆ ਸੰਤਾਂ ਵਾਲੇ ਭੇਗ ਧਾਰਨ ਕਰਕੇ ਦੇਖਦੇ ਫਿਰਦੇ ਹਾਂ। ਧਰਤੀ ਦੇ ਉੱਤੇ ਜਿਹੜੇ ਕੋਈ ਚੰਗੇ ਮਾੜੇ ਥਾਂ ਹੈ ਉਹ ਅਸੀਂ ਦੇਖਦੇ ਹਾਂ, ਸੈਰ ਕਰਦੇ ਹਾਂ। ਅੱਗੇ ਜਿਸ ਟਾਪੂ ਦੇ ਉੱਤੇ ਇਹ ਖਬਰ ਮਿਲੀ ਸੀ, ਰਾਜੇ ਨੂੰ ਅਗਾਊਂ ਇਹ ਸੂਚਨਾ ਮਿਲ ਗਈ ਸੀ ਕਿ ਇੱਕ ਨਾਨਕ ਨਾਮ ਦਾ ਕੋਈ ਤਪਾ ਹੈ। ਉਸਨੇ ਮਣੀਪੁਰ ਰਿਆਸਤ ਦੇ ਵਿੱਚ ਝੰਡੇ ਵਾਢੀ ਤਰਖਾਣ ਨੂੰ ਸਤਿਕਾਰਯੋਗ ਬਣਾਇਆ ਹੈ ਔਰ ਜਿਹੜਾ ਰਾਜਾ ਸੁਦਰਸੈਨ ਹੈ ਉਹਦਾ ਬੜਾ ਰਾਜ ਭਾਗ ਦੇ ਵਿੱਚ ਵਾਧਾ ਕੀਤਾ, ਉਹਨੂੰ ਬੜੀਆਂ ਬਖਸ਼ਿਸ਼ਾਂ ਦੇ ਵਚਨ ਕੀਤੇ ਹਨ, ਵੱਡਾ ਬਣਾ ਦਿੱਤਾ। ਮਧੁਰ ਬੈਨ ਰਾਜੇ ਨੇ ਮਨ ਦੇ ਵਿੱਚ ਸੋਚਿਆ ਵਿਚਾਰਿਆ ਸਮਝਿਆ ਜਿਸ ਨਾਨਕ ਤਪੇ ਦਾ ਮੈਂ ਬਹੁਤ ਜਸ ਸੁਣਿਆ, ਵਡਿਆਈ ਮਹਿਮਾ ਸੁਣੀ ਹੈ, ਇਹ ਉਹੀ ਸਤਿਗੁਰੂ ਨਾਨਕ ਲੱਗਦੇ ਹੈ। ਮਨ ਵਿੱਚ ਇਉਂ ਨਿਰਣਾ ਜਿਹਾ ਕਰਕੇ ਸਤਿਗੁਰੂ ਜੀ ਨੂੰ ਪੁੱਛਣ ਵਾਸਤੇ ਦੁਬਾਰਾ ਇਹ ਰਾਜੇ ਨੇ ਵਚਨ ਉਚਾਰੇ, ਕਹਿਣ ਲੱਗਾ ਭਾਈ ਤੁਸੀਂ ਕੌਣ ਹੋ, ਕੀ ਤੁਹਾਡਾ ਨਾਮ ਹੈ, ਕਿਹੜਾ ਦੇਸ਼ ਹੈ, ਕਿੱਧਰ ਨੂੰ ਜਾ ਰਹੇ ਹੋ ਅਤੇ ਕਿਸ ਤਰ੍ਹਾਂ ਦਾ ਤੁਸੀਂ ਆ ਕਿਹੜੇ ਭੇਖ ਦੇ ਸਾਧੂ ਹੋ, ਕਿਸ ਤਰ੍ਹਾਂ ਦਾ ਭੇਖ ਧਾਰਨ ਕੀਤਾ ਹੈ। ਉਸ ਵੇਲੇ ਭਾਈ ਬਾਲਾ ਜੀ ਕਹਿੰਦੇ ਸਤਿਗੁਰੂ ਮੈਂ ਸੁਣ ਕੇ ਆਖਿਆ ਮੇਰਾ ਨਾਮ ਬਾਲਾ ਹੈ, ਇਹ ਸਤਿਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਇਆ ਦਾ ਘਰ ਪਰਮੇਸ਼ਰ ਸਰੂਪ ਹਨ ਤੇ ਆਹ ਜਿਹੜਾ ਸਾਡਾ ਹੋਰ ਤੀਜਾ ਸਾਥੀ ਆ ਇਹਦਾ ਨਾਮ ਭਾਈ ਮਰਦਾਨਾ ਜਿਹੜਾ ਤੇਰੇ ਵੱਲ ਘੂਰ ਘੂਰ ਕੇ ਦੇਖ ਰਿਹਾ ਹੈ ਔਰ ਮਦਰ ਦੇਸ਼ ਪੰਜਾਬ ਦੇਸ਼ ਦੇ ਵਿੱਚ ਸਾਡੇ ਘਰ ਹਨ ਰਾਏ ਭੋਏ ਦੀ ਤਲਵੰਡੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਜਿਹੜੇ ਕਮਲ ਵਰਗੇ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ। ਕਿਉਂ ਸੇਵਾ ਕਰਦੇ ਹਾਂ, ਮੁਕਤੀ ਹੋਣ ਦੀ, ਮੁਕਤ ਹੋਣ ਦੀ ਸਾਡੇ ਮਨ ਵਿੱਚ ਕਾਮਨਾ ਹੈ, ਸਾਡਾ ਜਨਮ ਮਰਨ ਕੱਟਿਆ ਜਾਵੇ, ਇਸ ਇੱਛਾ ਨੂੰ ਲੈ ਕੇ ਅਸੀਂ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਰਹਿੰਦੇ ਹਾਂ। ਮਧੁਰ ਬੈਨ ਜਿਹੜਾ ਰਾਜਾ ਭਾਈ ਬਾਲੇ ਦੇ ਇਹ ਬਚਨ ਸੁਣ ਕੇ ਬੜਾ ਖੁਸ਼ ਹੋਇਆ, ਹਿਰਦੇ ਦੇ ਵਿੱਚ ਇਹ ਨਿਸ਼ਚਾ ਹੋ ਗਿਆ, ਇਹਨੂੰ ਯਕੀਨ ਹੋ ਗਿਆ ਕਿ ਇਹੀ ਮੁਕਤੀ ਦੇ ਦਾਤੇ ਸਤਿਗੁਰੂ ਨਾਨਕ ਦੇਵ ਜੀ ਹਨ। ਤੁਰੰਤ ਹੀ ਘੋੜੇ ਤੋਂ ਹੇਠਾਂ ਉਤਰਿਆ, ਦੋਵੇਂ ਹੱਥ ਜੋੜ ਲਏ, ਬੜਾ ਹੀ ਦੀਨ ਆਜਿਜ਼ ਨਿਮਾਣਾ ਹੋ ਕੇ ਜਗਤ ਦੇ ਮਾਲਕ ਸਤਿਗੁਰੂ ਨਾਨਕ ਦੇਵ ਜੀ ਦੇ ਅੱਗੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ, ਬੜੇ ਹੀ ਪ੍ਰੇਮ ਕਰਕੇ ਇਹਨੇ ਬੇਨਤੀ ਕੀਤੀ, ਇਹ ਗੁਣਾਂ ਦੀ ਖਾਣ ਸਤਿਗੁਰੂ ਨਾਨਕ ਦੇਵ ਮਹਾਰਾਜ ਮੇਰੇ ਨਗਰ ਵਿਖੇ ਆਓ, ਜਿਸ ਨਗਰ ਵਿੱਚ ਬਹੁਤ ਸੋਹਣੇ ਮੰਦਰ ਘਰ ਬਣੇ ਹਨ, ਬੜੇ ਹੀ ਵਿਚਿੱਤਰ ਅਜੀਬੋ ਗਰੀਬ ਬੜੇ ਸੁੰਦਰ, ਇਹ ਸੋਹਣੇ ਨਗਰ ਵਿੱਚ ਬਣੇ ਹੋਏ ਸੋਹਣੇ ਘਰਾਂ ਦੇ ਵਿੱਚ ਆਪਣੇ ਪਵਿੱਤਰ ਚਰਨ ਪਾ ਕੇ ਘਰਾਂ ਨੂੰ ਪਵਿੱਤਰ ਕਰੋ, ਜੇਕਰ ਆਪ ਜੀ ਨੇ ਮੇਰਾ ਬਣਾਇਆ ਭੋਜਨ ਪ੍ਰਸ਼ਾਦਾ ਨਹੀਂ ਛਕਣਾ ਅਤੇ ਮੇਰੇ ਤੋਂ ਰਸਤ ਵਸਤ ਲੈ ਲਓ, ਅੰਨ ਲੈ ਲਓ ਅਤੇ ਭੰਡਾਰਾ ਪ੍ਰਸ਼ਾਦਾ ਤਿਆਰ ਕਰੋ ਆਪਣਾ, ਅਤੇ ਆਪ ਜੀ ਉਸ ਅੰਨ ਦੇ ਉਸ ਰਸਤ ਦੇ ਬਹੁਤ ਸਵਾਦਲੇ ਮਿੱਠੇ ਭੋਜਨ ਬਣਾ ਕੇ ਛਕੋ, ਅਨੇਕਾਂ ਰੰਗ ਦੇ ਬੜੇ ਸੁੰਦਰ ਜਿਹੜੇ ਚੀਰ ਵਸਤਰ ਹਨ ਉਹ ਵੀ ਆਪ ਜੀ ਲੈ ਲਓ, ਇਹ ਗੁਣਾਂ ਦੇ ਗਹੀਰ ਗੁਣਾਂ ਦੇ ਖਜ਼ਾਨੇ ਸਤਿਗੁਰੂ ਨਾਨਕ ਦੇਵ ਜੀ ਆਪਣੇ ਸਰੀਰ ਦੇ ਉੱਤੇ ਪਹਿਨੋ, ਫਿਰ ਮਹਾਰਾਜ ਜੀ ਆਪ ਜੀ ਨਗਰ ਦੇ ਵਿੱਚ ਜਾਣਾ ਨਹੀਂ ਚਾਹੁੰਦੇ, ਆਪ ਦੀ ਇੱਛਾ ਨਹੀਂ ਹੈ ਅਤੇ ਇਹ ਸਾਰੀਆਂ ਚੀਜ਼ਾਂ ਮੈਂ ਇੱਥੇ ਹੀ ਪਹੁੰਚਾ ਦੇਵਾਂ,
ਜਦ ਆਏ ਸੋ ਪਾਨ ਜਿਵੇਂ ਮਹਾਰਾਜ ਆਪ ਜੀ ਦੀ ਆਗਿਆ ਹੋਵੇ ਉਸੇ ਤਰੀਕੇ ਕਰਾਂਗਾ। ਸੁਣ ਭਾਰ ਕੀ ਐਸੀ ਬਾਣੀ ਰਾਜੇ ਦੇ ਐਸੇ ਬਚਨ ਸੁਣ ਕੇ ਬੋਲੇ ਬਚਨ ਗੁਰੂ ਗੁਣ ਬਾਣੀ ਗੁਣਾ ਦੀ ਖਾਣ ਸਤਿਗੁਰੂ ਨਾਨਕ ਦੇਵ ਜੀ ਬਚਨ ਬੋਲੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਰਾਜੇ ਸਾਨੂੰ ਤੇਰੇ ਕਿਸੇ ਭੰਡਾਰੇ ਲੰਗਰ ਦੀ ਲੋੜ ਨਹੀਂ ਸਾਡੇ ਕੋਲੇ ਨਾਮ ਦਾ ਹੀ ਇੱਕ ਭੰਡਾਰਾ ਹੈ ਜਿਸ ਭੰਡਾਰੇ ਦੇ ਵਿੱਚ ਵਾਹਿਗੁਰੂ ਨੇ ਸਾਨੂੰ ਸਭ ਕੁਝ ਦੇ ਦਿੱਤਾ ਹੈ ਕਿਸੇ ਚੀਜ਼ ਦੀ ਭੁੱਖ ਨਹੀਂ ਹੈ ਸਾਨੂੰ ਸਾਡੀ ਤਾਂ ਜੋ ਵੀ ਭੁੱਖ ਨੰਗ ਹੈ ਇਹਨੂੰ ਸਾਰੇ ਨੂੰ ਛੀਨ ਕੇ ਨਾਸ਼ ਕਰਕੇ ਮਿਟਾ ਕੇ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਆਪਣਾ ਬਣਾ ਲਿਆ ਹੈ ਸਾਡੀ ਭੁੱਖ ਨੰਗ ਸਾਰੀ ਚੱਕ ਦਿੱਤੀ ਹੈ ਭਗਤ ਜਨਾ ਕਾ ਲੂਗਰਾ ਕੋਟ ਨਗਨ ਨਾ ਹੋਈ ਸਾਕਤ ਸਿਰ ਪਾਓ ਰੇਸ਼ਮੀ ਪਹਿਰਤ ਪਤ ਹੋਈ ਐਸਾ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਪਹਿਰਾਵਾ ਬਖਸ਼ ਦਿੱਤਾ ਹੈ ਐਸਾ ਭੋਜਨ ਬਖਸ਼ ਦਿੱਤਾ ਹੈ ਸਾਨੂੰ ਭੁੱਖ ਨੰਗ ਨਹੀਂ ਹੈ ਕਿਸੇ ਪ੍ਰਕਾਰ ਦੀ ਜਿਸ ਨਾਮ ਦੀ ਬਰਕਤ ਦੇ ਨਾਲ ਸਾਨੂੰ ਸਭ ਕੁਝ ਪ੍ਰਾਪਤ ਹੋ ਗਿਆ ਇੰਨਾ ਸਬਰ ਸੰਤੋਖ ਆ ਗਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਐਸੇ ਨਾਮ ਨੂੰ ਅਸੀਂ ਕਦੇ ਵੀ ਨਹੀਂ ਛੱਡਦੇ ਰਾਜੇ ਤੂੰ ਵੀ ਐਸੇ ਵਾਹਿਗੁਰੂ ਦਾ ਨਾਮ ਕਦੇ ਛੱਡਣਾ ਇਹਨੂੰ ਗ੍ਰਹਿਣ ਕਰ ਉਹ ਵਾਹਿਗੁਰੂ ਹਮੇਸ਼ਾ ਹੀ ਸਾਡੇ ਅੰਗ ਸੰਗ ਹੈ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡਾ ਧਰਮ ਰਾਜਾ ਜਾਂ ਹੋਰ ਕੋਈ ਵੀ ਲੇਖਾ ਜੋਖਾ ਨਹੀਂ ਪੁੱਛਦਾ ਇਹ ਮੇਰੇ ਮਨ ਦੇ ਪਿਆਰੇ ਮਿੱਤਰ ਰਾਜੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਉਂ ਬਚਨ ਕੀਤੇ ਇੱਕੋ ਇੱਕ ਗੁਰੂ ਨਾਨਕ ਦਾ ਘਰ ਹੈ ਸਤਿਗੁਰੂ ਸਾਹਿਬ ਜੀ ਹਨ ਜਿਹੜੇ ਮਿੱਤਰ ਪਿਆਰੇ ਕਹਿ ਕੇ ਉਪਦੇਸ਼ ਦਿੰਦੇ ਨਹੀਂ ਤਾਂ ਦੁਨੀਆਂ ਦੇ ਵਿੱਚ ਚੇਲੇ ਬਣਾਉਂਦੇ ਆ ਗੁਰੂ ਆਪਣੇ ਸਿੱਖ ਬਣਾਉਂਦੇ ਆ ਪਰ ਸਤਿਗੁਰੂ ਨਾਨਕ ਦੇਵ ਮਹਾਰਾਜ ਆਪਣੇ ਸਿੱਖਾਂ ਨੂੰ ਵੀ ਮਿੱਤਰ ਪਿਆਰੇ ਕਹਿ ਕੇ ਸੰਬੋਧਨ ਕਰਦੇ ਹਨ ਵਿਸ਼ਰਾਮ ਦੇ ਕੇ ਉਚਾਰਦੇ ਹਨ ਸਤਿਗੁਰੂ ਜੀ ਕਹਿੰਦੇ ਸਾਨੂੰ ਕਿਸੇ ਭੋਜਨ ਦੀ ਲੋੜ ਨਹੀਂ ਅਸੀਂ ਤਾਂ ਬਹੁਤ ਉੱਤਮ ਕਿਸਮ ਦਾ ਭੋਜਨ ਵਾਹਿਗੁਰੂ ਦੇ ਨਾਮ ਦਾ ਕੀਤਾ ਹੋਇਆ ਹੈ ਸੰਤਾਂ ਦੀ ਰੱਬ ਦੇ ਪਿਆਰਿਆਂ ਦੀ ਕਿਰਪਾ ਦੇ ਨਾਲ ਔਰ ਸੱਤ ਪ੍ਰਤੱਗੀ ਹੋਣਾ ਜਿਹੜਾ ਸੱਤ ਦੇ ਧਾਰਨੀ ਹੋਣਾ ਇਹ ਅਸੀਂ ਸ਼ੀਤਲ ਜਲ ਛਕਿਆ ਹੈ ਜਿਸ ਕਰਕੇ ਸਾਡੇ ਹਿਰਦੇ ਦੇ ਵਿੱਚ ਸ਼ਾਂਤੀ ਆ ਗਈ ਹੈ ਔਰ ਜਿਹੜਾ ਇੱਕ ਪਾਰ ਬ੍ਰਹਮ ਪਰਮੇਸ਼ਰ ਹੈ ਉਸੇ ਨੂੰ ਅਸੀਂ ਆਪਣੇ ਵਸਤਰ ਪਛਾਣਿਆ ਹੈ ਸਾਡੀ ਜਿਹੜੀ ਕਾਇਆ ਹੈ ਬੁੱਧੀ ਹੈ ਇਹਦੇ ਸੰਗ ਜਿਹੜਾ ਬ੍ਰਹਮ ਦਾ ਸੰਗ ਹੋਇਆ ਬ੍ਰਹਮ ਦੀ ਸੰਗਤ ਹੋਈ ਹੈ ਇਹ ਵਸਤਰ ਧਾਰਨ ਕੀਤੇ ਹਨ 84 ਲੱਖ ਜਿਹੜੀਆਂ ਜੂਨਾਂ ਹਨ ਸੋ ਉਹਨਾਂ ਦੇ ਵਿੱਚ ਜਿਹੜਾ ਇੱਕ ਵਾਹਿਗੁਰੂ ਹੈ ਇੱਕੋ ਇੱਕ ਵਾਹਿਗੁਰੂ ਦਾ ਅਸੀਂ ਓਟ ਆਸਰਾ ਤੱਕਿਆ ਅਤੇ ਨਿਰਭੰਗ ਹੋ ਗਏ ਹਾਂ ਕਿਸੇ ਪ੍ਰਕਾਰ ਦੀ ਭੰਗਣਾ ਸਾਨੂੰ ਕਿਸੇ ਪ੍ਰਕਾਰ ਦੀ ਰੁਕਾਵਟ ਨਹੀਂ ਹੈ ਸਤਿਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਹੇ ਰਾਜੇ ਸੁਣ ਦੁਨੀਆਂ ਦੇ ਵਿੱਚ ਜਿਹੜਾ ਆ ਸਾਰਾ ਝੂਠ ਦਾ ਹੀ ਪਸਾਰਾ ਹੈ ਜਿੰਨਾ ਵੀ ਦ੍ਰਿਸ਼ਟੀ ਦੇ ਵਿੱਚ ਆ ਰਿਹਾ ਹੈ ਦ੍ਰਿਸ਼ਟਮਾਨ ਹੈ ਸਗਲ ਮਥੇਨਾ ਨਜ਼ਰ ਆਉਣ ਵਾਲਾ ਸਭ ਕੁਝ ਵਿਨਸਣ ਵਾਲਾ ਹੈ ਖਤਮ ਹੋ ਜਾਏਗਾ ਇੱਕ ਇੱਕ ਓਅੰਕਾਰ ਅਕਾਲ ਪੁਰਖ ਵਾਹਿਗੁਰੂ ਜੋ ਉਦੁੱਤੀ ਹੈ ਉਹ ਸਦੀਵ ਕਾਲ ਰਹੇਗਾ ਰਾਜੇ ਨੇ ਬੜਾ ਹੀ ਨਿਮਰਤਾਵਾਨ ਹੋ ਕੇ ਮਨ ਵਿੱਚ ਸਤਿਗੁਰੂ ਜੀ ਦੇ ਇਹ ਬਚਨ ਜਦੋਂ ਸੁਣੇ ਦੋਵੇਂ ਪਾਨ ਦੋਵੇਂ ਹੱਥ ਸਤਿਗੁਰੂ ਜੀ ਦੇ ਅੱਗੇ ਬੰਨ ਲਏ ਕਹਿਣ ਲੱਗਾ ਮਹਾਰਾਜ ਮੈਨੂੰ ਉਪਦੇਸ਼ ਕਰੀਏ ਸ਼ੁਭ ਅਧਿਕਾਰੀ ਜਾਣ ਕੇ ਜਗਿਆਸੂ ਜਾਣ ਕੇ ਆਪ ਜੀ ਮੈਨੂੰ ਚੰਗਾ ਉਪਦੇਸ਼ ਬਖਸ਼ੋ ਚੰਗੀ ਸਿੱਖਿਆ ਦਿਓ ਜੀ ਵਾਰ ਵਾਰ ਸਤਿਗੁਰੂ ਦੇ ਚਰਨਾਂ ਦੇ ਉੱਤੇ ਮੱਥਾ ਟੇਕਦਾ ਰਾਜਾ ਬੜੀਆਂ ਬੇਨਤੀਆਂ ਕਰਦਾ ਪ੍ਰੇਮ ਦੇ ਸਹਿਤ
सतगुरु सच्चे पातशाह जी का हिरदे विच प्रेम धार के कमल वर्गे मुखड़े वाले सतगुरु जी ने जदों देखिया कि यह जग्यासु है भावना वाला है अधिकारी जान के सतगुरु सच्चे पातशाह ने उपदेश देने वास्ते बाणी वचन बोले सतगुरु पातशाह कहिंदे हे राजा ਇਹ ਜਿਹੜਾ ਸੰਸਾਰ ਆ ਨਾ ਇਹਨੂੰ ਇਉਂ ਜਾਣ ਲਓ ਮਿਥਿਆ ਇਹ ਦਾਮੂ ਜਿਵੇਂ ਰੱਸੀ ਦੇ ਵਿੱਚੋਂ ਸੱਪ ਦਾ ਭੁਲੇਖਾ ਪੈਂਦਾ ਨਾ ਇਸ ਤਰ੍ਹਾਂ ਦਾ ਸੰਸਾਰ ਨੂੰ ਜਾਣ ਲਾ ਰੱਸੀ ਸੱਪ ਜਿਹੜਾ ਉਹ ਦੁਖਦਾਈ ਹੈ ਇਸੇ ਤਰ੍ਹਾਂ ਸੰਸਾਰ ਜਿਹੜਾ ਸਾਧ ਸੰਗਤ ਜੀ ਉਹ ਵੀ ਦੁਖਦਾਈ ਹੈ ਕਿਉਂ ਦੁੱਖ ਪ੍ਰਤੀਤ ਹੁੰਦੇ ਆ ਕਿਉਂਕਿ ਜਿਵੇਂ ਪ੍ਰਕਾਸ਼ ਦੀ ਚਾਨਣੇ ਦੀ ਹੋਣ ਤੋਂ ਬਿਨਾਂ ਹਨੇਰੇ ਦੇ ਕਾਰਨ ਜਿਹੜਾ ਰੱਸੀ ਹੈ ਰੱਸੀ ਕੀ ਹੈ ਬ੍ਰਹਮ ਹੈ ਰੱਸੀ ਜਿਵੇਂ ਸੱਪ ਭਾਸਦੀ ਹੈ ਸੱਪ ਵਰਗੀ ਲੱਗਦੀ ਹੈ ਦੁਖਦਾਈ ਲੱਗਦੀ ਹੈ ਡਰਾਉਣੀ ਲੱਗਦੀ ਆ ਇਸੇ ਤਰ੍ਹਾਂ ਇਹ ਜਿਹੜਾ ਸੰਸਾਰ ਹੈ ਇਹਦੇ ਵਿੱਚ ਬ੍ਰਹਮ ਹੈ ਤਾਂ ਪਸਰਿਆ ਹੋਇਆ ਪਰ ਸਾਨੂੰ ਦਿਖਾਈ ਨਹੀਂ ਦਿੰਦਾ ਅਗਿਆਨਤਾ ਦੇ ਹਨੇਰੇ ਕਰਕੇ ਜਿਸ ਕਰਕੇ ਜਿਵੇਂ ਰੱਸੀ ਵਿੱਚ ਸੱਪ ਦਾ ਭੁਲੇਖਾ ਪੈਂਦਾ ਇਸੇ ਤਰ੍ਹਾਂ ਇਹ ਬ੍ਰਹਮ ਦਾ ਸੰਸਾਰ ਦੇ ਵਿੱਚ ਪ੍ਰਤੱਖ ਸਾਡੇ ਸਾਹਮਣੇ ਪ੍ਰਕਾਸ਼ ਨਹੀਂ ਹੋ ਰਿਹਾ ਅਗਿਆਨਤਾ ਦੇ ਹਨੇਰੇ ਕਰਕੇ ਜਿਸ ਕਰਕੇ ਸੰਸਾਰ ਦੁਖਦਾਈ ਲੱਗਦਾ ਹੈ ਇਸ ਕਰਕੇ ਸਦਾ ਹੀ ਸਤਨਾਮ ਵਾਹਿਗੁਰੂ ਦਾ ਸਿਮਰਨ ਕਰਿਆ ਕਰ ਕਹਿੰਦਾ ਮਹਾਰਾਜ ਮੈਂ ਤਾਂ ਕਰਮ ਧਰਮ ਜਪ ਤਪ ਅਨੇਕਾਂ ਤਰ੍ਹਾਂ ਦੇ ਕਰਦਾ ਹਾਂ ਸਤਿਗੁਰੂ ਜੀ ਕਹਿੰਦੇ ਇਹ ਜਿੰਨੇ ਵੀ ਜਪ ਤਪ ਕਰਮ ਧਰਮ ਕਰਮ ਕਾਂਡ ਤੂੰ ਕਰਦਾ ਅਨੇਕਾਂ ਤਰ੍ਹਾਂ ਦੇ ਸਤਿਗੁਰੂ ਜੀ ਕਹਿੰਦੇ ਸਾਰੇ ਨਿਸਫਲ ਹੈ ਵਿਅਰਥ ਹੈ ਜੇਕਰ ਇੱਕ ਵਾਹਿਗੁਰੂ ਦਾ ਨਾਮ ਨਾਲ ਨਹੀਂ ਇਹਨਾਂ ਦੇ ਸਤਿਗੁਰੂ ਜੀ ਕਹਿੰਦੇ ਇਸ ਗੱਲ ਦੇ ਉੱਤੇ ਇੱਕ ਮਹਾਨ ਦ੍ਰਿਸ਼ਟਾਂਤ ਅਸੀਂ ਦਿੰਦੇ ਹਾਂ ਉਦਾਹਰਣ ਪ੍ਰਮਾਣ ਸਹਿਤ ਤੈਨੂੰ ਸਮਝਾਉਂਦਿਆਂ ਰਾਜਾ ਸੁਣ ਲੈ ਨਾਮ ਤੋਂ ਬਿਨਾਂ ਹੋਰ ਜਿੰਨੇ ਕਰਮ ਧਰਮ ਪੂਜਾ ਵਰਤ ਇਤਿਆਦਿਕ ਹਨ ਇਹ ਕਹਿੰਦੇ ਇਉਂ ਜਾਣ ਲੈ ਵੀ ਕਾਗਜ਼ ਦੇ ਉੱਤੇ ਜਿਵੇਂ ਏਕਾ ਨਾਂ ਲਿਖਿਆ ਹੋਵੇ ਲਿਖਣ ਵਾਲੇ ਦੇ ਮਨ ਵਿੱਚ ਪ੍ਰੇਮ ਜਾਗੇ ਵੀ ਮੈਂ ਜ਼ੀਰੋਆਂ ਬਿੰਦੀਆਂ ਸਿਫਰਾਂ ਛੂਨੇ ਹੀ ਲਿਖ ਦੇਵਾਂ ਸਾਰੇ ਸਤਿਗੁਰੂ ਜੀ ਕਹਿੰਦੇ ਕਾਗਜ਼ ਦੇ ਉੱਤੇ ਕਹਿੰਦੇ ਸਿਫਰਾਂ ਲਿਖ ਲਿਖ ਕੇ ਸਾਰਾ ਕਾਗਜ਼ ਭਰ ਦਿਓ ਪਰ ਉਹਦੇ ਤੋਂ ਇੱਕ ਵੀ ਕਾਜ ਨਹੀਂ ਸਵਰਦਾ ਕਿਉਂਕਿ ਜ਼ੀਰੋ ਦਾ ਸਿਫਰ ਦਾ ਕੀ ਮੁੱਲ ਹੈ ਛੂਨਾ ਦਾ ਕੀ ਮੁੱਲ ਹੈ ਸਤਿਗੁਰੂ ਕਹਿੰਦੇ ਸਿਫਰਾਂ ਦਾ ਕੋਈ ਮੁੱਲ ਨਹੀਂ ਉਹ ਕੋਈ ਇੱਕ ਵੀ ਕਾਜ ਨਹੀਂ ਸਵਾਰ ਸਕਦੀਆਂ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਹਿੰਦੇ ਇਹ ਸਭ ਕੁਝ ਵਿਅਰਥ ਹੀ ਹੈ ਲਿਖਣ ਦਾ ਸਾਜੋ ਸਮਾਨ ਕਲਮ ਦਵਾਤ ਕਾਗਜ਼ ਜੇ ਉਸ ਕਲਮ ਦੇ ਨਾਲ ਉਸ ਸਿਆਹੀ ਦੇ ਨਾਲ ਦਵਾਤ ਦੇ ਨਾਲ ਜੇ ਜ਼ੀਰੋਆਂ ਹੀ ਸਿਫਰਾਂ ਹੀ ਲਿਖੀਆਂ ਜਾਣ ਤਾਂ ਸਭ ਕੁਝ ਵਿਅਰਥ ਹੈ ਫਿਰ ਕਹਿੰਦੇ ਇਸ ਤੋਂ ਬਾਅਦ ਜੇ ਕਿਸੇ ਸਿਆਣੇ ਪੁਰਸ਼ ਦੇ ਸਮਝਾਉਣ ਦੇ ਉੱਤੇ ਕਾਗਜ਼ ਦੇ ਦੂਜੇ ਪਾਸੇ ਕਹਿੰਦੇ ਇੱਕ ਏਕਾ ਲਿਖ ਦਿੱਤਾ ਜਾਵੇ ਉਸ ਵੇਲੇ ਇਹ ਏਕੇ ਦੇ ਨਾਲ ਪਿਛਲੇ ਪਾਸੇ ਜਿਹੜੀ ਵੀ ਛੂਨਿਆ ਸਿਫਰ ਲਿਖੀ ਜਾਵੇਗੀ ਉਹ ਕਦੇ ਵਿਅਰਥ ਨਹੀਂ ਜਾਂਦੀ ਉਹਦਾ ਮੁੱਲ ਪੈ ਜਾਂਦਾ ਹੈ ਏਕਾ ਅੱਖਰ ਲਿਖਿਆ ਹੋਵੇ ਅਤੇ ਉਹਦੇ ਨਾਲ ਪਿਛਲੇ ਪਾਸੇ ਇੱਕ ਸਿਫਰ ਲਿਖ ਦਿੱਤੀ ਜਾਵੇ ਜਿੰਨੇ ਛੂਨੇ ਲਿਖੇ ਜਾਣਗੇ ਜਿੰਨੀਆਂ ਜ਼ੀਰੋਆਂ ਜਿੰਨੀਆਂ ਸਿਫਰਾਂ ਲਿਖੀਆਂ ਜਾਣਗੀਆਂ ਦਸ ਗੁਣਾ ਗਿਣਤੀ ਵੱਧਦੀ ਜਾਵੇਗੀ ਏਕਾ ਲਿਖਿਆ ਉਹਦੇ ਨਾਲ ਇੱਕ ਸਿਫਰ ਲਿਖੀ ਗਈ ਅਤੇ ਉਹ ਦਸ ਗੁਣਾ ਰਕਮ ਬਣ ਗਈ ਪਹਿਲਾਂ ਇੱਕ ਹੈ ਫਿਰ ਦਸ ਬਣ ਜਾਏਗਾ ਇਸੇ ਤਰ੍ਹਾਂ ਇੱਕ ਸਿਫਰ ਹੋਰ ਲਿਖ ਦਿੱਤੀ ਹੋਰ ਦਸ ਗੁਣਾ ਵੱਧ ਕੇ ਉਹ ਸੌ ਬਣ ਜਾਵੇਗਾ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਸੇ ਪ੍ਰਕਾਰ ਜੇਕਰ ਵਾਹਿਗੁਰੂ ਦਾ ਨਾਮ ਰੂਪੀ ਏਕਾ ਲਾ ਲਿਆ ਜਾਵੇ ਤਾਂ ਫਿਰ ਮਨੁੱਖ ਕੋਈ ਤਪ ਸਾਧਨਾ ਕਰੇ ਜਪ ਤਪ ਕਰੇ ਉਹਦਾ ਫਲ ਕੀ ਪ੍ਰਾਪਤ ਹੁੰਦਾ ਹੈ ਫਿਰ ਜਿਹੜੇ ਕੋਈ ਪੂਜਾ ਕਰੇ ਨਿਯਮ ਰੱਖੇ ਵਾਹਿਗੁਰੂ ਦਾ ਨਾਮ ਜਪੇ ਸਤਿਗੁਰੂ ਜੀ ਕਹਿੰਦੇ ਇਕੱਲੇ ਕਰਮ ਧਰਮ ਜਿਹੜੇ ਉਹ ਸਿਫਰ ਵਰਗੇ ਹੈ ਪਰ ਜੇ ਵਾਹਿਗੁਰੂ ਦੇ ਨਾਮ ਦਾ ਏਕਾ ਅੱਗੇ ਲਾ ਕੇ
फिर एक कर्म धर्म करे तो सतगुरु सच्चे पातशाह कहिंदे दस गुणा फल प्राप्त हुंदा है और मनुख मुक्त हो जाता जमा दे संग नहीं जाता। धर्म राजे दे दूत जमदूत नहीं उन्हूं लैके जाते। जड़ा वाहिगुरु का नाम है ये सारियां तो श्रोमणी है। सतगुरु सच्चे पातशाह जी कहिंदे सदा ही इस वाहिगुरु का सिमरन कर बाकी दे जड़े कर्म धर्म भावें छड दे। हे राजा मदर बैन ऐसी मन विच सिख्या सुन और प्रमाण दिंदे है कहिंदे मन इहो जिहा जिवें हरियाया पशु हुंदा है। हरियाली चरण दा जिहनूं सुभा पिया होवे जिहड़ा पशु लालच बस हो के खेतां दे विच हरे हरे खेतां विच मूँह मारदा इहो मन दी हालत है। जिवें अपनी जगह नूं छड छड के हरिया पशु भजदा ना इस तरह मन भी अपनी जगह नूं छड छड के हमेशा भजदा दौड़दा है। आसे पासे दे खेतां विच धा के दौड़ के जाके जिवें हरिया पशु मूँह मारदा है। इस प्रकार सतगुरु सच्चे पातशाह जी कहिंदे जिहड़ा मन है ये मन दा जिहड़ा मन दे उत्ते गुरु दे शब्द रूपी जे भार पा दिता जावे जिवें पशु दे उत्ते बहुतियां लकड़ां दा भार पाया जावे कहिंदे भारा कोई डहया जा जे पशु दे गल दे विच पा दिता जावे ते कहिंदे उस वेले कहिंदे उह ठहर जांदा है भजदा दौड़दा नहीं जदों भजदा वह डहया जिहड़ा हुंदा वह पशु दे पैरां दे विच वजदा इस करके वह बहुता भज दौड़ नहीं सकता खेतों दे विच मूँह मारनों हट जाता। इस प्रकार जदों मन नूं गुरु दे शब्द रूपी डहया पा दिता जावे सतगुरु सच्चे पातशाह कहिंदे फिर जिहड़ा ये मन है ये दौड़दा नहीं अनुसारी हो जाता आग्या विच रहिंदा है और जिन्हां दा अनुसारी हो गया गुरु दे शब्द दे मन वह हरि वाहिगुरु परमेश्वर की दरगाह विच जाके सुखाले हुंदे हन। इस प्रकार का उपदेश सतगुरु साहब जी तो सुन के इस राजे दे मन दे विच वाहिगुरु दे प्रेम की लिव लग गई बहुत सारी भाव भगती इहदे हिरदे विच जागृत होई और सतसंग दे विच इहदी मन दी जिहड़ी मत है वह अनुरागी होगी प्रेम सहित होई। फिर राजे ने सतगुरु साहब जी नूं निवेदन कीता हे महाराज सच्चे पातशाह आप जी मेरे नगर दे विच चरण पाओ जिस नगर दे विच बहुत सारे सुंदर घर सन सोहना यह नगर है उहदे विच सतगुरु जी की बेनती मन के आ गए। एक बहुत सोहने घर दे विच बड़ा सुंदर पलंग सतगुरु सच्चे पातशाह वास्ते ढा दिता अनेक रंगां दियां विछाइयां विछा दित्तियां कमल मुखड़े वर्गे सतगुरु सच्चे पातशाह जी उस ते विराजमान होए अनेक प्रकार की भावना प्रेम मन विच धारण करके सतगुरु सच्चे पातशाह जी नूं सुखां दे दाते जाण के विचार के सतगुरु साहब जी नूं अपने घर विच इन्हें रखिया। सतगुरु साहब जी ने सतसंग की रीति मर्यादा प्रकाश की सतसंग की रीति चलाई इहदे घर विच भैड़े भैड़े मत वाले जिहड़े मनुख सन उन्हां दी खोटी मत का नाश किया सारे दे विच भाव भगती का प्रकाश किया सतगुरु ने सारे इस इलाके नूं देश नूं सतगुरु जी ने सतनाम वाहिगुरु नाम जपाया। मधुर बैन जिहड़ा राजा है इन्हें होमे की रीति आपा भाव गवा दिता बहुत ही प्रीति प्रेम दे सहित सतगुरु सच्चे पातशाह दे चरणा की सेवा करता है। संसार दे विच जिहड़े भैड़े बंधन सन जिन्हां बंधनां दे विच ये पिया होया सी
ਉਹ ਸਾਰੇ ਹੀ ਇਹਦੇ ਕੱਟੇ ਗਏ, ਨਾਸ਼ ਹੋ ਗਏ। ਹਿਰਦੇ ਦੇ ਵਿੱਚ, ਦਿਲ ਦੇ ਵਿੱਚ ਰਾਜੇ ਦੇ ਆਤਮ ਗਿਆਨ ਦੀ ਸੋਝੀ ਹੋ ਗਈ, ਆਤਮਾ ਪਰਮਾਤਮਾ ਦਾ ਗਿਆਨ ਹੋ ਗਿਆ। ਸਤਿਗੁਰੂ ਸਾਹਿਬ ਜੀ ਦੀ ਮਹਾਨ ਹੀ ਕਿਰਪਾ ਪਾ ਕਰਕੇ, ਸਤਿਗੁਰੂ ਸਾਹਿਬ ਜੀ ਦੇ ਹੁਕਮ ਦੇ ਮੁਤਾਬਕ ਆਪਣੇ ਨਗਰ ਦੇ ਵਿੱਚ ਧਰਮ ਕਰਮ ਕਰਨ ਵਾਸਤੇ, ਸਤਸੰਗਤ ਕਰਨ ਵਾਸਤੇ ਸੁੰਦਰ ਧਰਮਸ਼ਾਲਾ ਬਣਵਾਈ, ਔਰ ਸਤਿਗੁਰੂ ਦੇ ਹੁਕਮ ਦੇ ਮੁਤਾਬਕ ਅਭੰਗ ਹੀ ਨਿਰੰਤਰ ਹੀ ਗੁਰੂ ਕਾ ਲੰਗਰ ਚਲਾ ਦਿੱਤਾ। ਨਿਸ਼ੰਗ ਹੀ ਆ ਕੇ ਗੁਰੂ ਦੀਆਂ ਸੰਗਤਾਂ ਭੋਜਨ ਪ੍ਰਸ਼ਾਦਾ ਛਕਦੀਆਂ ਹਨ। ਇਸ ਪ੍ਰਕਾਰ ਜਦੋਂ ਕਿੰਨੇ ਦਿਨ ਬਤੀਤ ਹੋਏ, ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਰਾਜੇ ਅਧਰ ਸੈਨ ਨੂੰ ਕਹਿਣ ਲੱਗੇ, ਇਹ ਰਾਜਾ ਅਧਰ ਸੈਨ ਜਿਹੜਾ ਸੁਧਰ ਸੈਨ ਰਾਜਾ ਹੈ, ਉਹਦੀ ਤੂੰ ਆਣ ਮੰਨ ਲੈ, ਉਹਦੀ ਹਾਰ ਮੰਨ ਲੈ, ਅਧੀਨਗੀ ਪ੍ਰਵਾਨ ਕਰ, ਆਪਣੇ ਘਰ ਤੋਂ ਲਿਜਾ ਕੇ ਭੇਟਾ ਉਸ ਰਾਜੇ ਸੁਧਰ ਸੈਨ ਨੂੰ ਕਰ। ਉਸ ਵੇਲੇ ਜਿਹੜਾ ਮਧੁਰ ਬੈਨ ਰਾਜਾ ਹੈ, ਸਤਿਗੁਰੂ ਸਾਹਿਬ ਜੀ ਦੇ ਐਸੇ ਵਚਨ ਸੁਣ ਕੇ, ਮਹਾਰਾਜ ਜਿਵੇਂ ਆਪ ਜੀ ਵਚਨ ਕਰੋਗੇ, ਮੈਂ ਉਹਨਾਂ ਵਚਨਾਂ ਨੂੰ ਸਤ ਵਚਨ ਕਰਕੇ ਮੰਨਾਂਗਾ। ਮਹਾਰਾਜ ਮੈਂ ਤਾਂ ਆਪ ਜੀ ਦੀ ਆਗਿਆ ਦਾ ਪਾਲਣ ਹਾਰਾ ਹਾਂ, ਆਪ ਜੀ ਦੀ ਆਗਿਆ ਦੇ ਅਨੁਸਾਰ ਹਾਂ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਹੀ ਆਪ ਜੀ ਦੀ ਆਗਿਆ ਮੁਤਾਬਕ ਚੱਲਣਗੇ, ਕੌਣ ਹੈ ਜਿਹੜਾ ਕੋਈ ਆਪ ਜੀ ਦੇ ਨਾਲ ਕੋਈ ਵਿਚਾਰ ਚਰਚਾ ਕਰੇ ਵੀ ਇਉਂ ਨਹੀਂ ਇਉਂ ਕਰਨਾ ਚਾਹੀਦਾ। ਮਹਾਰਾਜ ਅਸੀਂ ਤਾਂ ਤੁਹਾਡੇ ਹੁਕਮ ਦੇ ਗੋਲੇ ਹਾਂ, ਹੁਕਮ ਦੇ ਅਧੀਨ ਹਾਂ। ਕਿਰਪਾਲੂ ਸਤਿਗੁਰੂ ਨਾਨਕ ਦੇਵ ਮਹਾਰਾਜ ਫਿਰ ਬਚਨ ਬਾਣੀ ਬੋਲੇ, ਇਹ ਰਾਜਾ ਹੁਣ ਅਸੀਂ ਜਾਣਾ ਚਾਹੁੰਦੇ ਹਾਂ, ਸੁਣ ਲੈ, ਹੋਰ ਦੇਸ਼ ਦੇਖਣ ਦੀ ਸਾਡੇ ਮਨ ਵਿੱਚ ਇੱਛਾ ਹੈ। ਸੁਣ ਕੇ ਉਸ ਵੇਲੇ ਰਾਜੇ ਨੇ ਮਨ ਵਿੱਚ ਪ੍ਰੇਮ ਧਾਰਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਰੱਖ ਲਵਾਂ, ਇਉਂ ਇੱਛਾ ਪੈਦਾ ਹੋਈ। ਹੇ ਪ੍ਰਭੂ ਜੀ, ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਮੈਨੂੰ ਆਪਣਾ ਸੇਵਕ ਸਿੱਖ ਜਾਣ ਲਓ, ਆਪ ਜੀ ਭਗਤਾਂ ਦੀ ਰੱਖਿਆ ਕਰਨ ਵਾਲੇ ਹੋ, ਆਪਣਾ ਬਿਰਧ ਸੁਭਾਅ ਪਛਾਣੋ। ਮਹਾਰਾਜ ਕਿਰਪਾ ਕਰੋ, ਕੁਝ ਕੁ ਦਿਨ ਤਾਂ ਮੈਨੂੰ ਹੋਰ ਦਰਸ਼ਨ ਦਿਓ। ਮਹਾਰਾਜ ਮੈਨੂੰ, ਮੇਰੇ ਨਗਰ ਨੂੰ, ਪਰਜਾ ਨੂੰ, ਸਾਰਿਆਂ ਨੂੰ ਨਿਹਾਲ ਕਰੋ ਇਸ ਜਗ੍ਹਾ ਤੇ ਵਾਸਾ ਕਰਕੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਾਜੇ ਅਧਰ ਸੈਨ ਦੀ ਬੇਨਤੀ ਮੰਨ ਕੇ ਫਿਰ ਸਾਧ ਸੰਗਤ ਜੀ ਕੁਝ ਦਿਨ ਹੋਰ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਤੋਂ ਬਾਅਦ ਫਿਰ ਇਸ ਜਗ੍ਹਾ ਤੋਂ ਅੱਗੇ ਚੱਲ ਪਏ। ਸਤਿਗੁਰੂ ਜੀ ਸਾਰਾ ਇਸ ਮਧੁਰ ਸੈਨ ਰਾਜੇ ਦਾ ਇਲਾਕਾ ਲੰਘ ਗਏ। ਸਤਿਗੁਰੂ ਸੱਚੇ ਪਾਤਸ਼ਾਹ ਸਮੁੰਦਰ ਦੇ ਉੱਤੇ ਉੱਤੇ ਜਾ ਰਹੇ ਹਨ ਪਾਣੀ ਦੇ। ਭਾਈ ਬਾਲਾ ਜੀ ਕਹਿੰਦੇ, ਮੈਂ ਸਤਿਗੁਰੂ ਜੀ ਦੇ ਪਿੱਛੇ ਹਾਂ ਤੇ ਮੇਰੇ ਪਿੱਛੇ ਭਾਈ ਮਰਦਾਨਾ ਹੈ। ਅਨੇਕਾਂ ਪ੍ਰਕਾਰ ਦੇ ਹਾਸੇ ਮਖੌਲ ਕਰਦੇ ਹੋਏ ਕਿਉਂ ਚੱਲਦਿਆਂ ਚੱਲਦਿਆਂ ਤਿੰਨ ਦਿਨ ਬਤੀਤ ਹੋ ਗਏ। ਫਿਰ ਇੱਕ ਜਗ੍ਹਾ ਦੇ ਉੱਤੇ ਜਾ ਪਹੁੰਚੇ, ਉਹ ਵੀ ਬਹੁਤ ਵੱਡਾ ਟਾਪੂ ਹੈ, ਜਿਸ ਟਾਪੂ ਦੇ ਉੱਤੇ ਪਹਾੜ ਹੀ ਪਹਾੜ ਹਨ, ਬਹੁਤ ਪਹਾੜ ਹਨ। ਇਹ ਬਹੁਤ ਵੱਡਾ ਨਗਰ, ਜਿਸ ਨਗਰ ਦਾ ਨਾਮ ਦੇਵ ਗੰਧਾਰ ਹੈ, ਇਸ ਨਗਰ ਦੇ ਵਿੱਚ ਬਹੁਤ ਸਾਰੇ ਰਾਕਸ਼ਾਂ ਦਾ ਵਾਸਾ ਹੈ। ਇਸ ਨਗਰ ਦਾ ਜਿਹੜਾ ਰਾਜਾ ਦੇਵਲੂਤ ਹੈ, ਉਹ ਵੀ ਇੱਕ ਰਾਕਸ਼ ਹੈ। ਜਿਵੇਂ ਸਾਧ ਸੰਗਤ ਜੀ ਇਹ ਸਤਿਗੁਰੂ ਸਾਹਿਬ ਜੀ ਭਾਈ ਮਰਦਾਨੇ ਵਾਲੇ ਉੱਤੇ ਧਾਵਾ ਬੋਲ ਕੇ ਦੇਵਲੂਤ ਰਾਕਸ਼ ਅਤੇ ਇਹਦੇ ਸਾਥੀ ਆਉਣਗੇ, ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਸਿੱਧੇ ਰਾਹ ਪਾਉਣਗੇ, ਇਹ ਰਹਿੰਦਾ ਪ੍ਰਸੰਗ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਕਥਾ ਵਿਚਾਰਾਂ ਦੌਰਾਨ ਹੋਈਆਂ ਬੇਅੰਤ ਭੁੱਲਾਂ ਦੀ ਆਪ ਸਮੂਹ ਸੰਗਤਾਂ ਨੇ ਖਿਮਾ ਬਖਸ਼ਣੀ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਸਮਰੱਥ ਬਖਸ਼ਣ।
आओ समाप्ति दियां तुकां पढ़ के गुरमहिमा स्तोत्र दे विच बोल के फिर आपां अरदास बेनती विच हाजर लवाईए हाजरी लवाईए। नगर देव गंधार वट राक्षस बसै तहाहे हे गोविंद हे गोपाल हे दयाल लाल प्राण नाथ नाथ सखे दीन दर्द निवार हे समरथ अगम पूरन मोहे मया तार अंधकूप महापयान नानक पार उतार आए प्रभ शरणागति कृपा नित दयाल एक अखर हर मन बसत नानक होत निहाल। वाहिगुरु जी का खालसा वाहिगुरु।